आखिर की कारण है कि भारत दे विच इन्नी तेजी दे नाल फैल रहा है कैंसर। ICMR ने दावा किया है कि 2025 तक इंडिया दे विच कैंसर की सुनामी आएगी। 12.5% तक कैंसर के केस वध जाएंगे 2025 तक। यह सब कुछ डरावना तो जरूर है पर सच है। कैंसर एक अजिही भयानक बीमारी है जिड़ी एक बार जो आ जाती है फिर जान लेके ही जाती है। एक बार जिहड़ा इसकी लपेट दे विच आ जाता है उसका बचना लगभग नामुमकिन हुंदा है। अजकल असीं अपने आले दुआले जां हर दूजे घर दे विच कैंसर नाल जूझ रहे मरीज देखते हाँ। साढ़े आंढ गुआंढ या रिश्तेदारी भी कोई ना कोई कैंसर की लपेट के जरूर आया होगा। क्यों इंडिया के कैंसर एक आम बीमारी होंगी जा रही है, यह किहड़े कारण करके होंगी है, इस तो बचा किवें किया जा सकता है, ये लक्षण की होंगे ने, अज की इस वीडियो के आप इस बारे ही गल करांगे। सो जुड़े रहो मेरे नाल, मैं तुहाडा होस्ट जसप्रीत सिंह ते तुसीं देख रहे हो जो टीवी। पिछले कुछ सालों के ही इंडिया के कैंसर के केसों के काफ़ी ज़्यादा बढ़ोतरी हुई है। इंडियन काउंसिल ऑफ मेडिकल रिसर्च यानी कि ICMR ने दावा किया है कि 2025 आने तक यह कैंसर के केसों के 12.5% तक का वाधा होगा। तो उन्होंने यह भी दसिया है कि सन 2020 तो लैके 2022 तक कैंसर के मरीजों की संख्या के इन्हों हुई मौतों की दर के बहुत व्डा वाधा दर्ज किया गया है। 2020 इंडिया के कैंसर के केस आए सन 13,92,000 जिड़े कि 2021 बढ़ के 14,26,000 हो गए। 2022 ਦੇ ਵਿੱਚ ਇਹਨਾਂ ਦੀ ਸੰਖਿਆ ਬਹੁਤ ਜ਼ਿਆਦਾ ਵੱਧ ਕੇ ਜਾਣੀ ਕਿ 18,08,000 ਹੋ ਗਈ। WHO ਜਾਣੀ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਇੱਕ ਰਿਪੋਰਟ ਜਾਰੀ ਕੀਤੀ ਹੈ ਜਿਸ ਦੇ ਵਿੱਚ ਉਹਨਾਂ ਨੇ ਕੈਂਸਰ ਦੇ ਮਰੀਜ਼ਾਂ ਦੀ ਗਿਣਤੀ ਦੇ ਆਧਾਰ ਤੇ ਦੇਸ਼ਾਂ ਨੂੰ ਰੈਂਕ ਕੀਤਾ ਹੈ ਤੇ ਇਹ ਲਿਸਟ ਦੇ ਵਿੱਚ ਚੀਨ ਅਤੇ ਅਮਰੀਕਾ ਤੋਂ ਬਾਅਦ ਇੰਡੀਆ ਤੀਜੇ ਨੰਬਰ ਤੇ ਆਉਂਦਾ ਹੈ। ਇੱਥੋਂ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇੰਡੀਆ ਦੇ ਵਿੱਚ ਕੈਂਸਰ ਦੇ ਹਾਲਾਤ ਕਿੰਨੇ ਭਿਆਨਕ ਨੇ। ਜੇਕਰ ਇੰਡੀਆ ਦੇ ਵਿੱਚ ਰਹਿਣ ਵਾਲੇ ਆਪਾਂ ਆਦਮੀਆਂ ਦੇ ਕੈਂਸਰ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਜ਼ਿਆਦਾਤਰ ਮੂੰਹ ਅਤੇ ਫੇਫੜਿਆਂ ਦਾ ਕੈਂਸਰ ਹੁੰਦਾ ਹੈ। ਉੱਥੇ ਇੰਡੀਆ ਦੇ ਵਿੱਚ ਰਹਿਣ ਵਾਲੀਆਂ ਔਰਤਾਂ ਨੂੰ ਬ੍ਰੈਸਟ ਅਤੇ ਯੂਟਰਸ ਦਾ ਕੈਂਸਰ ਸਭ ਤੋਂ ਜ਼ਿਆਦਾ ਹੁੰਦਾ ਹੈ। 2018 ਦੇ ਵਿੱਚ ਇਕੱਲੇ ਇੰਡੀਆ ਦੇ ਵਿੱਚ ਹੀ ਬ੍ਰੈਸਟ ਕੈਂਸਰ ਦੇ ਨਾਲ 87,000 ਔਰਤਾਂ ਦੀ ਮੌਤ ਹੋਈ ਸੀ। ਹਰ ਸਾਲ ਪੂਰੀ ਦੁਨੀਆ ਦੇ ਵਿੱਚ ਹੀ ਕਰੋੜਾਂ ਔਰਤਾਂ ਛਾਤੀ ਦੇ ਕੈਂਸਰ ਦਾ ਸ਼ਿਕਾਰ ਹੋ ਰਹੀਆਂ ਨੇ। ਇਹਨਾਂ ਵਿੱਚੋਂ ਜ਼ਿਆਦਾਤਰ ਔਰਤਾਂ ਦੀ ਮੌਤ ਸਹੀ ਸਮੇਂ ਤੇ ਕੈਂਸਰ ਦੀ ਪਹਿਚਾਣ ਨਾ ਹੋਣ ਕਰਕੇ ਤੇ ਸਹੀ ਤਰ੍ਹਾਂ ਦੇ ਨਾਲ ਇਲਾਜ ਨਾ ਹੋਣ ਕਰਕੇ ਹੋ ਰਹੀ ਹੈ। ਉੱਥੇ ਮਰਦਾਂ ਦੇ ਵਿੱਚ ਹੋਣ ਵਾਲੇ ਮੂੰਹ ਅਤੇ ਫੇਫੜਿਆਂ ਦੇ ਕੈਂਸਰ ਦੀ ਸਭ ਤੋਂ ਵੱਡੀ ਵਜ੍ਹਾ ਗੁਟਕਾ ਪਾਨ, ਬੀੜੀ, ਤੰਬਾਕੂ ਅਤੇ ਸਿਗਰਟ ਨੋਸ਼ੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਇਕੱਲੇ ਇੰਡੀਆ ਵਿੱਚ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਕੈਂਸਰ ਹੋਣ ਦੇ ਵੱਡੇ ਕਾਰਨ ਕੀ ਨੇ। ਪੂਰੀ ਦੁਨੀਆ ਦੇ ਵਿੱਚ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਵਧਣ ਦਾ ਕਾਰਨ ਹੈ ਗਲਤ ਖਾਣਾ ਪੀਣਾ, ਸਮੋਕਿੰਗ, ਡਰਿੰਕਿੰਗ, ਪੋਲਿਊਸ਼ਨ, ਪੈਸਟੀਸਾਈਡ ਯਾਨੀ ਕਿ ਰੇਹਾਂ ਸਪਰੇਹਾਂ ਦੇ ਨਾਲ ਤਿਆਰ ਹੋਈਆਂ ਚੀਜ਼ਾਂ, ਇਹੀ ਸਭ ਤੋਂ ਵੱਡੇ ਕਾਰਨ ਨੇ ਕੈਂਸਰ ਹੋਣ ਦੇ। ਕੈਂਸਰ ਦਾ ਜਿਹੜਾ ਇਹ ਦੈਂਤ ਹੈ ਇਹ ਬਜ਼ੁਰਗ ਜਵਾਨਾਂ ਨੂੰ ਹੀ ਨਹੀਂ ਬਲਕਿ ਹੁਣ ਬੱਚਿਆਂ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਰਿਹਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਜੀ ਕੈਂਸਰ ਹੁੰਦਾ ਕੀ ਹੈ ਤੇ ਇਹ ਇੰਨਾ ਜ਼ਿਆਦਾ ਖਤਰਨਾਕ ਕਿਉਂ ਹੈ। ਇਨਸਾਨ ਦਾ ਪੂਰਾ ਸਰੀਰ ਖਰਬਾਂ ਕੋਸ਼ਿਕਾਵਾਂ ਦੇ ਨਾਲ ਬਣਿਆ ਹੋਇਆ ਹੈ ਤੇ ਸਾਡਾ ਛੋਟੇ ਤੋਂ ਛੋਟਾ ਅੰਗ ਵੀ ਕਰੋੜਾਂ ਕੋਸ਼ਿਕਾਵਾਂ ਦੇ ਨਾਲ ਬਣਦਾ ਹੈ। ਪਰ ਜਦੋਂ ਸਾਡੇ ਸਰੀਰ ਦੇ ਵਿੱਚ ਕੁਝ ਸੈੱਲ ਆਪਣੀ ਮਰਜ਼ੀ ਦੇ ਨਾਲ ਤੇਜ਼ੀ ਦੇ ਨਾਲ ਵਧਣ ਲੱਗ ਜਾਂਦੇ ਨੇ ਤਾਂ ਉਸ ਨੂੰ ਕੈਂਸਰ ਕਿਹਾ ਜਾਂਦਾ ਹੈ। ਜਦੋਂ ਇਹ ਕੋਸ਼ਿਕਾਵਾਂ ਲੋੜ ਤੋਂ ਤੇਜ਼ੀ ਦੇ ਨਾਲ ਵੱਧਦੀਆਂ ਨੇ ਤਾਂ ਇਹ ਸਾਹਮਣੇ ਆਉਣ ਵਾਲੇ ਸਾਡੇ ਸਰੀਰ ਦੇ ਸੈੱਲਾਂ ਨੂੰ ਨਸ਼ਟ ਕਰਦੀਆਂ ਜਾਂਦੀਆਂ ਨੇ। ਇੱਕ ਵਾਰ ਕੈਂਸਰ ਹੋਣ ਤੋਂ ਬਾਅਦ ਇਹ ਪੂਰੇ ਸਰੀਰ ਦੇ ਵਿੱਚ ਫੈਲ ਜਾਂਦਾ ਹੈ ਤੇ ਇਸ ਦਾ ਇਲਾਜ ਕਰਨਾ ਨਾਮੁਮਕਿਨ ਹੋ ਜਾਂਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਜੀ ਕੈਂਸਰ ਦੇ ਲੱਛਣ ਕੀ ਹੁੰਦੇ ਨੇ। ਕੈਂਸਰ ਦੇ ਲੱਛਣ ਜ਼ਿਆਦਾਤਰ ਕੈਂਸਰ ਦੇ ਮਰੀਜ਼ਾਂ ਦੇ ਵਿੱਚ ਲੰਬੇ ਸਮੇਂ ਤੱਕ ਨਜ਼ਰ ਹੀ ਨਹੀਂ ਆਉਂਦੇ। ਇਸ ਕਰਕੇ ਹੀ ਕੈਂਸਰ ਦਾ ਇਲਾਜ ਕਰਨਾ ਇੰਨਾ ਜ਼ਿਆਦਾ ਔਖਾ ਹੋ ਜਾਂਦਾ ਹੈ। ਕਈ ਵਾਰ ਲੋਕ ਕੈਂਸਰ ਨੂੰ ਇੱਕ ਆਮ ਗੰਢ ਜਾਂ ਨਾਰਮਲ ਬਿਮਾਰੀ ਸਮਝ ਬੈਠਦੇ ਨੇ, ਪਰ ਕੁਝ ਲੱਛਣ ਅਜਿਹੇ ਹੁੰਦੇ ਨੇ ਜਿਹੜੇ ਇਕੱਲੇ ਕੈਂਸਰ ਦੇ ਮਰੀਜ਼ਾਂ ਦੇ ਵਿੱਚ ਹੀ ਹੁੰਦੇ ਨੇ। ਚਾਹੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੈਂਸਰ ਕਿਉਂ ਨਾ ਹੋਵੇ, ਤੁਸੀਂ ਉਸ ਨੂੰ ਦੇਖ ਕੇ ਜੱਜ ਕਰ ਸਕਦੇ ਹੋ ਕਿ ਇਸ ਬੰਦੇ ਨੂੰ ਕੈਂਸਰ ਹੈ ਜਾਂ ਨਹੀਂ। ਜਿਵੇਂ ਕਿ ਥਕਾਵਟ ਹੋਣਾ, ਲਗਾਤਾਰ ਖੰਘਣਾ ਤੇ ਸਾਹ ਲੈਣ ਦੇ ਵਿੱਚ ਦਿੱਕਤ ਹੋਣਾ, ਖਾਣ ਪੀਣ ਸਮੇਂ ਕਿਸੇ ਚੀਜ਼ ਨੂੰ ਅੰਦਰ ਲੰਘਾਉਂਦੇ ਸਮੇਂ ਦਿੱਕਤ ਆਉਣੀ ਅਤੇ ਸਾਹ ਲੈਣ ਦੇ ਵਿੱਚ ਵੀ ਪ੍ਰੋਬਲਮ ਆਉਣੀ, ਸਾਡੇ ਸਰੀਰ ਦੇ ਅੰਦਰ ਗੰਢਾਂ ਦਾ ਮਹਿਸੂਸ ਹੋਣਾ, ਤੇਜ਼ੀ ਦੇ ਨਾਲ ਵਜ਼ਨ ਘਟਣਾ ਜਾਂ ਵਧਣਾ, ਚਮੜੀ ਦਾ ਰੰਗ ਬਦਲਣਾ ਜਿਵੇਂ ਕਿ ਲਾਲ, ਕਾਲੀ ਅਤੇ ਨੀਲੀ ਹੋਣਾ, ਛਾਪ ਦੀ ਪ੍ਰੋਬਲਮ ਆਉਣਾ ਤੇ ਕਿਸੇ ਵੀ ਚੀਜ਼ ਨੂੰ ਪਚਾਉਣ ਦੇ ਵਿੱਚ ਪ੍ਰੋਬਲਮ ਆਉਣੀ, ਇਹ ਸਾਰੇ ਕੈਂਸਰ ਦੇ ਲੱਛਣ ਹੁੰਦੇ ਨੇ। ਪਰ ਇਹਨਾਂ ਦੇ ਵਿੱਚੋਂ ਕਈ ਲੱਛਣ ਅਜਿਹੇ ਨੇ ਜਿਹੜੇ ਕਿ ਨਾਰਮਲ ਬਿਮਾਰੀਆਂ ਵੇਲੇ ਵੀ ਹੁੰਦੇ ਨੇ, ਸੋ ਘਬਰਾਉਣ ਦੀ ਲੋੜ ਨਹੀਂ। ਤੁਸੀਂ ਆਪਣਾ ਬਕਾਇਦਾ ਚੈੱਕਅਪ ਅਤੇ ਆਪਣਾ ਖਾਣ ਪੀਣ ਦਾ ਧਿਆਨ ਰੱਖੋ। ਕੈਂਸਰ ਦੇ ਸਾਡੇ ਸਰੀਰ ਦੇ ਵਿੱਚ ਡਿਵੈਲਪ ਹੋਣ ਨੂੰ ਕਾਫੀ ਜ਼ਿਆਦਾ ਸਮਾਂ ਲੱਗ ਜਾਂਦਾ ਹੈ, ਇਸ ਕਰਕੇ ਲੋਕਾਂ ਨੂੰ ਇਸ ਦੀ ਜ਼ਿਆਦਾਤਰ ਪਹਿਚਾਣ 65 ਸਾਲ ਦੀ ਉਮਰ ਦੇ ਨੇੜੇ ਤੇੜੇ ਜਾ ਕੇ ਹੁੰਦੀ ਹੈ। ਪਰ ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕੈਂਸਰ ਦੀ ਕੋਈ ਉਮਰ ਨਹੀਂ ਹੁੰਦੀ। ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਵੀ ਇਹ ਬਿਮਾਰੀ ਲੱਗ ਰਹੀ ਹੈ। ਇਸ ਤੋਂ ਬਿਨਾਂ ਕੈਂਸਰ ਫੈਮਿਲੀ ਹਿਸਟਰੀ ਦੇ ਉੱਪਰ ਵੀ ਕਾਫੀ ਜ਼ਿਆਦਾ ਨਿਰਭਰ ਕਰਦਾ ਹੈ। ਜੇਕਰ ਕਿਸੇ ਦੇ ਪਰਿਵਾਰ ਦੇ ਵਿੱਚ ਕਿਸੇ ਨੂੰ ਪਹਿਲਾਂ ਕੈਂਸਰ ਹੋਇਆ ਹੈ ਤਾਂ ਉਸ ਇਨਸਾਨ ਨੂੰ ਕੈਂਸਰ ਹੋਣ ਦਾ ਖਤਰਾ ਆਮ ਲੋਕਾਂ ਦੇ ਨਾਲੋਂ ਜ਼ਿਆਦਾ ਹੁੰਦਾ ਹੈ। ਜਿੱਥੇ ਤੁਸੀਂ ਰਹਿੰਦੇ ਹੋ ਉੱਥੋਂ ਦਾ ਵਾਤਾਵਰਣ ਖਰਾਬ ਹੈ, ਉੱਥੋਂ ਦੇ ਪਾਣੀ ਦੇ ਵਿੱਚ ਫੈਕਟਰੀਆਂ ਦੇ ਕੈਮੀਕਲ ਰਲੇ ਹੋਏ ਨੇ ਤਾਂ ਤੁਹਾਨੂੰ ਕੈਂਸਰ ਹੋਣ ਦਾ ਖਤਰਾ ਬਹੁਤ ਜ਼ਿਆਦਾ ਹੈ। ਜੇਕਰ ਤੁਹਾਡੇ ਆਲੇ ਦੁਆਲੇ ਦੇ ਲੋਕ ਸਮੋਕਿੰਗ ਕਰਦੇ ਨੇ ਤਾਂ ਤੁਹਾਨੂੰ ਵੀ ਕੈਂਸਰ ਦਾ ਉਨਾ ਹੀ ਜ਼ਿਆਦਾ ਖਤਰਾ ਹੈ ਜਿੰਨੇ ਉਹ ਸਮੋਕਿੰਗ ਕਰਨ ਵਾਲਿਆਂ ਨੂੰ ਹੈ। ਕੈਂਸਰ 4 ਸਟੇਜਾਂ ਦੇ ਉੱਪਰ ਹੁੰਦਾ ਹੈ ਤੇ ਕੈਂਸਰ ਦਾ ਇਲਾਜ ਵੀ ਇਹੀ ਚੀਜ਼ ਦੇ ਉੱਪਰ ਨਿਰਭਰ ਕਰਦਾ ਹੈ ਕਿ ਸਟੇਜ ਕਿਹੜੀ ਹੈ। ਕੈਂਸਰ ਦੀ ਲਾਸਟ ਸਟੇਜ ਤੇ ਪਹੁੰਚਣ ਤੋਂ ਬਾਅਦ ਇਸ ਦਾ ਇਲਾਜ ਕਰਨਾ ਲਗਭਗ ਨਾਮੁਮਕਿਨ ਹੋ ਜਾਂਦਾ ਹੈ। ਕੈਂਸਰ ਦਾ ਇਲਾਜ ਕਈ ਤਰੀਕਿਆਂ ਦੇ ਨਾਲ ਕੀਤਾ ਜਾਂਦਾ ਹੈ। ਇਹ ਇਸ ਚੀਜ਼ ਦੇ ਉੱਤੇ ਨਿਰਭਰ ਕਰਦਾ ਹੈ ਕਿ ਮਰੀਜ਼ ਨੂੰ ਕਿਹੜਾ ਕੈਂਸਰ ਹੈ। ਇਸ ਦਾ ਕਈ ਤਰ੍ਹਾਂ ਦੇ ਨਾਲ ਇਲਾਜ ਹੁੰਦਾ ਹੈ ਜਿਵੇਂ ਕਿ ਕੀਮੋਥੈਰੇਪੀ,
थ्रैपी ਅਤੇ ਲੇਜ਼ਰ ਸਰਜਰੀ। ਇਸ ਦੇ ਵਿੱਚ ਅਮੀਨੋ ਥ੍ਰੈਪੀ, ਟਾਰਗੇਟ ਥ੍ਰੈਪੀ ਅਤੇ ਅਮੋਨ ਥ੍ਰੈਪੀਆਂ ਵੀ ਕੀਤੀਆਂ ਜਾਂਦੀਆਂ ਨੇ। ਬਾਖੂ, ਸ਼ਰਾਬ ਤੇ ਹੋਰ ਵੀ ਬਹੁਤ ਛੋਟੇ ਛੋਟੇ ਨਸ਼ੇ ਨੇ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਅੱਜ ਕੱਲ੍ਹ ਨਸ਼ਾ ਸਮਝਿਆ ਨਹੀਂ ਜਾਂਦਾ, ਜਿਵੇਂ ਕਿ ਕੂਲ ਲਿਪ। ਇਹਨਾਂ ਤੋਂ ਬਚੋ, ਜਦਕਿ ਇਹਨਾਂ ਦੇ ਉੱਪਰ ਬਕਾਇਦਾ ਲਿਖਿਆ ਗਿਆ ਹੁੰਦਾ ਹੈ ਕਿ ਇਸ ਦੇ ਨਾਲ ਤੁਹਾਨੂੰ ਕੈਂਸਰ ਹੋ ਸਕਦਾ ਹੈ। ਵਧੀਆ ਖਾਣਾ ਖਾਓ, ਰੋਜ਼ਾਨਾ ਐਕਸਰਸਾਈਜ਼ ਕਰੋ, ਬਿਮਾਰੀਆਂ ਦਾ ਟੀਕਾਕਰਨ ਕਰਵਾ ਕੇ ਰੱਖੋ। ਜਿਸ ਦੇ ਪਰਿਵਾਰ ਦੇ ਵਿੱਚ ਪਹਿਲਾਂ ਕਿਸੇ ਨੂੰ ਕੈਂਸਰ ਹੋ ਚੁੱਕਿਆ ਹੈ, ਉਹ ਲਗਾਤਾਰ ਥੋੜੇ ਥੋੜੇ ਟਾਈਮ ਬਾਅਦ ਆਪਣਾ ਚੈੱਕਅਪ ਕਰਵਾਉਂਦਾ ਰਹੇ। ਭਾਵੇਂ ਕਿ ਅੱਜ ਦੇ ਸਮੇਂ ਕੈਂਸਰ ਦਾ ਇਲਾਜ ਕੀਤਾ ਜਾ ਸਕਦਾ ਹੈ, ਪਰ ਇਹ ਬਹੁਤ ਜ਼ਿਆਦਾ ਮਹਿੰਗਾ ਤੇ ਦਰਦਨਾਕ ਹੁੰਦਾ ਹੈ। ਇਸ ਕਰਕੇ ਇਸ ਦੇ ਕਈ ਮਰੀਜ਼ ਟ੍ਰੀਟਮੈਂਟ ਪੂਰਾ ਹੋਣ ਤੋਂ ਪਹਿਲਾਂ ਹੀ ਹਿੰਮਤ ਹਾਰ ਦਿੰਦੇ ਨੇ ਤੇ ਇਸ ਦੁਨੀਆਂ ਤੋਂ ਅਲਵਿਦਾ ਆਖ ਜਾਂਦੇ ਨੇ। ਜੇਕਰ ਤੁਹਾਡੇ ਆਲੇ ਦੁਆਲੇ ਕਿਸੇ ਮਰੀਜ਼ ਨੂੰ ਕੈਂਸਰ ਹੈ ਤਾਂ ਉਸ ਨੂੰ ਹਰ ਪਲ ਖੁਸ਼ੀ ਦੇਣ ਦੀ ਕੋਸ਼ਿਸ਼ ਕਰੋ। ਉਸ ਨੂੰ ਦੱਸੋ ਕਿ ਤੁਸੀਂ ਇਹ ਬਿਮਾਰੀ ਦੇ ਨਾਲ ਲੜ ਸਕਦੇ ਹੋ ਤੇ ਜਿੱਤ ਸਕਦੇ ਹੋ। ਅੱਜ ਦੀ ਵੀਡੀਓ ਦੇ ਲਾਸਟ ਦੇ ਵਿੱਚ ਮੈਂ ਜ਼ਰੂਰ ਕਹੂੰਗਾ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਉਂਕਿ ਜੇਕਰ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਇਨਸਾਨ ਨੇ ਮੌਕੇ ਤੇ ਚੈੱਕਅਪ ਕਰਵਾ ਲਿਆ ਤਾਂ ਉਸ ਦੀ ਜ਼ਿੰਦਗੀ ਬਚ ਸਕਦੀ ਹੈ। ਇਸੀ ਜੀ ਕੈਂਸਰ ਬਾਰੇ ਕੁਝ ਜਾਣਕਾਰੀ ਤੁਹਾਨੂੰ ਸਾਡੀ ਵੀਡੀਓ ਕਿਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ ਜੋ ਟੀਵੀ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।